ਰੁਸੇ ਯਾਰ ਤਾਂ ਗੋਲੀਏ ਮੰਨ ਜਾਂਦਾ ਰੁਸੀ ਨਾਰ ਨਾ ਕੋਈ ਮਨਾ ਸਕਦਾ ਅੱਗ ਲੱਗੀ ਜਿਉਂ ਬਾਸ ਦੇ ਜੰਗਲਾਂ ਨੂੰ ਕਿੰਨਾ ਵਰੇ ਨਾ ਮੇਗ ਬੋਝਾ ਸਕਦਾ ਰੁਸੀ ਨਾਰ ਤੇ ਜੱਗ ਹੋਏ ਇੱਕ ਪਾਸੇ ਕੋਈ ਨਾ ਉਸ ਨੂੰ ਫੇਰ ਹਰਾ ਸਕਦਾ ਅੱਠਾਂ ਕੂਟਾਂ ਦੇ ਦਿਗਦ ਵੀ ਆਉਣ ਭਾਵੇਂ ਉਹਦਾ ਪੈਰ ਨਾ ਕੋਈ ਹਿਲਾ ਸਕਦਾ ਪਰ ਮੈਂ ਰੁਸਾਂ ਤਾਂ ਗੋਲੀਏ ਕਿੰਝ ਰੁਸਾਂ ਕਿਦੇ ਆਸਰੇ ਪੂਰਨੂ ਛੱਡ ਜਾਵਾਂ ਤਦੋਂ ਤੇ ਕੀ ਮੁੜਾਂ ਮੈਂ ਪੇਕਿਆਂ ਨੂੰ ਪੁੱਤਰ ਪੋਰੀਓਂ ਜੇ ਨਾ ਕੱਢ ਜਾਵਾਂ 18 ਵਰੇ ਦੀ ਸੈਕ ਦੀ ਅੱਜ ਕੀਕਣ ਰੁੱਖ ਆਇਆ ਬਾਹਾਰ ਤੇ ਵੱਢ ਜਾਵਾਂ ਜੇ ਨਾ ਮਾਹੋ ਮਾਟੀ ਕੀ ਯੁੱਗ ਦੇ ਨੂੰ ਛੱਡ ਮੁਲਖ ਸਰਵਾਨ ਦਾ ਲੱਦ ਜਾਵਾਂ ਨਾਰੀ ਪਤੀ ਦਾ ਹਜਰ ਤਾਂ ਸਹਿ ਜਾਂਦੀ ਪਰ ਪੁੱਤ ਦਾ ਹਜਰ ਨਾ ਸਹਿ ਸਕੇ ਚਿੰਜਣ ਵੇਲ ਬੇ ਜੜੀ ਵਤਨਾਰ ਜੀਵੇ ਪਰ ਪੱਤਿਆਂ ਬਾਜ ਨਾ ਰਹਿ ਸਕੇ ਬਿਨਾ ਪੁੱਤ ਜਿਉ ਨਾਰ ਮਜਬੂਰ ਹੋਵੇ ਜਿਵੇਂ ਪਾਣੀ ਤੇ ਲੀਕ ਨਾ ਵੇ ਸਕੇ ਜਿਵੇਂ ਵਿਦਵਾਨ ਨੂੰ ਕਿਸੇ ਥੀ ਇਸ਼ਕ ਹੋਵੇ ਪਰ ਉਹ ਕਿਸੇ ਨੂੰ ਕਦੇ ਨਾ ਕਹਿ ਸਕੇ ਸੱਖ ਸੌਕਣਾ ਹੁੰਦੀਆਂ ਕਿ ਕਰਾਂ ਦੇ ਮੋਹਾਂ ਖੱਲਾਂ ਵੀ ਜੋ ਰੰਗ ਲੈਂਦੀਆਂ ਨਹੀਂ ਬੇ ਮਰਦ ਨੂੰ ਮੁਸਕੜੀ ਨਾਲ ਮਾਰਨ ਅਕਲ ਦਸਰਥਾਂ ਦੀ ਡੰਗ ਖਾਂਦੀਆਂ ਨਹੀਂ ਰਾਮ ਕਿਸੇ ਦਾ ਬਣਾ ਨੂੰ ਟੋਰ ਦੇ ਬਣਾ ਭਰਤ ਉੱਚੜੇ ਤਖਤ ਬਹਾਂਦੀਆਂ ਨਹੀਂ ਸੱਚ ਸੂਈ ਦੇ ਨਕਿਉ ਉਠ ਲੰਗੇ ਝੂਠ ਸੌਕਣਾ ਸੱਚ ਕਮਾਂਦੀਆਂ ਨਹੀਂ ਜਦੋਂ ਪੁੱਤ ਦੀ ਗੋਲੀਏ ਯਾਦ ਆਵੇ ਮੇਰੇ ਅੰਦਰ ਹੀ ਸਰਕੜਾ ਰੜਕਦਾ ਨਹੀਂ ਤੁਖੇ ਕਾਲਜਾ ਜਿਗਰ ਚ ਸੱਲ ਪੈਂਦੇ ਦੇਲਵਾਂਗ ਮੇਰਾ ਦੰਗ ਦੇ ਟੜਕਦਾ ਨੀ ਮੱਥਾ ਪਾੜਦਾ ਜੁੱਸੇਜ ਪਹਿਣ ਚਿੰਗਾ ਪਾਂਬੜ ਤੁਨੀ ਦੇ ਲਾਗੇ ਜੇ ੜਕਦਾ ਨੀ ਬੁੱਲ ਸੁੱਕਦੇ ਜੀਵ ਕੁਮੜਾ ਜਾਂਦੀ ਸਾ ਸੰਗ ਦੇ ਵਿੱਚ ਹੀ اٹਕਦਾ ਨੀ ਨੀ ਮੈਂ ਡਰਾਂ ਕਿ ਲੂਣਾ ਨਾ ਲੂਣਾ ਭੰਨੇ ਨੀ ਕੋਈ ਹੋਰ ਨਾ ਚੰਨ ਚੜਾ ਜਾਵੇ ਪਹਿਲਾਂ ਖਾ ਗਈ ਸ੍ਰੀਦਾ ਸਾਈ ਮੇਰਾ ਮੇਰਾ ਪੁੱਤ ਵੀ ਕਿਦਰੇ ਨਾ ਖਾ ਜਾਵੇ ਟੂਣੇ ਹਾਰ ਨਾ ਇਹਨਾ ਪਹਾੜ ਨਾ ਦੇ ਰੂਪ ਵੇਖ ਨਾ ਕੋਈ ਨਸ਼ਿਆ ਜਾਵੇ ਲੱਖਾਂ ਜਨਮ ਥੀ ਉਸ ਦੀ ਰੂਪ اٹਕੇ ਜਿਹੜਾ ਇਹਨਾਂ ਨੂੰ ਅੰਗ ਸ਼ੋਹਾ ਜਾਵੇ ਟੂਣੇ ਜੜੀਆਂ ਤੇ ਤਾਗੇ ਤਵੀਤ ਕਹਿੰਦੇ ਪਹਿਲੋਂ ਜੰਮਣ ਹੋਏ ਨਾਨੂ ਆ ਜਾਵੇ ਮੁਰਦਾ ਕੱਢ ਕੇ ਕਬਰ ਚੋਂ ਭੋ ਕਰ ਲੈ ਜੇ ਕੋਈ ਮਰਦ ਨਹੀਂ ਨਾਰ ਨੂੰ ਪਾ ਜਾਵੇ ਮੈਂ ਸਾਂ ਸੋਚਦੀ ਪੂਰਨ ਦਾ ਪੋਰੀਓ ਹੀ ਬਸ ਨਿਕਲਦੇ ਕਾਜਰ ਚਾਦੇ ਸਾਂ ਮੱਥੇ ਚਿੱਤਰ ਕੇ ਆ ਮੈਂ ਢੋਲ ਕਾਂ ਦੇ ਸ਼ਗਨ ਭੇਕੇ ਗੌਣ ਬਠਾ ਦੇ ਸਾਂ ਵੰਡੂ ਬਾਜੀਆਂ ਮਹਿੰਦੀ ਚ ਹੱਥ ਰੰਗੂ ਵਟਣੇ ਮਿਲਖ ਦੀ ਗੱਲ ਤੇ ਲਾ ਦੇ ਸਾਂ ਹੋਰ ਮਰਮਰੀ ਲੱਭ ਬਲੌਰ ਵਰਗੀ ਉਤਰ ਪੂਰਨੇ ਦੇ ਲੜਲਾ ਦੇ ਸਾਂ ਰਹੀ ਦਿਲਾਂ ਦੀ ਦਿਲਾਂ ਚ ਗੱਲ ਸਾਰੀ ਚਾ ਮਰੇ ਕੋਾਰੇ ਹੀ ਗੋਲੀਏ ਨਹੀਂ ਜਿਹੜੇ ਵੇੜੇ ਕਲੇਸ਼ ਨਹੀਂ ਆਣ ਵੜਦਾ ਉਸ ਵੇੜੇ ਚ ਖੁਸ਼ੀ ਨਾ ਟੋਲੀਏ ਨੀ ਕਹਿੰਦੇ ਘਰਾਂ ਚ ਭੂਤ ਪਰੇ ਤਵਸਣ ਬੋਲ ਕੰਧ ਤੋਂ ਉੱਚੀ ਜੇ ਬੋਲੀਏ ਨੀ ਘਰ ਹੋਵੇ ਕਲੇਸ਼ ਤਾਂ ਥੇ ਥੀਵੇ ਰਤ ਉੱਲੂ ਦੀ ਦਰਾਂ ਤੇ ਡੋਲੀਏ ਨੀ ਜੀਵੇ łąਣਾ ਤੇ ਜੀਵੇ ਸਲਵਾਨ ਉਸ ਦਾ ਟਲੇ ਸੂਰਜਾਂ ਤੁੱਪ ਤੋਂ ਕੀ ਲੈਣਾ ਥੋੜੀ ਲੰਘ ਗਈ ਥੋੜੀ ਹੈ ਲੰਘ ਜਾਣੀ ਅਸਾਂ ਖਿੱਚ ਤਰੂਕੇ ਜੀ ਲੈਣਾ ਮੁੱਖੋਂ ਕਦੇ ਸਲਵਾਨ ਨੂੰ ਆਖਣਾ ਨਹੀਂ ਅਸਾਂ ਜੀਵ ਨੂੰ ਹੋਠਾਂ ਚ ਸੀ ਲੈਣਾ ਪਾਸੇ ਮਾਰਦੇ ਉਮਰ ਦੀ ਰਾਤ ਲੰਘੂ ਮਿੱਠਾ ਜ਼ਹਿਰ ਜੋ ਧਾਈ ਦਾ ਪੀ ਲੈਣਾ ਜਿਵੇਂ ਸ਼ਾਣੀਏ ਮੇਰੀਏ ਰਾਣੀਏ ਨਹੀਂ ਮੈਥੋਂ ਤੈਂੜੜਾ ਦੁੱਖ ਨਾ ਵੇਖ ਹੁੰਦਾ ਖਾਦਾ ਲੂਣ ਮੈਂ ਤੇਰਿਆਂ ਛੰਨਿਆਂ ਦਾ ਰੋਧਨ ਵੇਖ ਨੀ ਕਾਲ ਜੇ ਸ਼ੇਕ ਹੁੰਦਾ ਲੱਗੀ ਅਗਨ ਨਸੀਬੇ ਨੂੰ ਵੇਖ ਤੇਰੇ ਮੈਥੋਂ ਸਹਿ ਨਾ ਚੰਦਰਾ ਸ਼ੇਕ ਹੁੰਦਾ ਰੂਪ ਰੂਣ ਤੇ ਕਰਮ ਨੇ ਬੈ ਖਾਂਦੇ ਸਾਰਾ ਕੁਦਰਤਾਂ ਦੇ ਹੱਥ ਭੇਤ ਹੁੰਦਾ ਇੱਕ ਅਰਜ ਕਰਦੀ ਜੇ ਨਾ ਬੁਰਾ ਮੰਨੇ ਚਾਰ ਦਿਨਾਂ ਲਈ ਪਰਤ ਜਾਓ ਮਾਪਿਆਂ ਦੇ ਪੌਣ ਪਾਣੀ ਵੀ ਬਦਲਿਆਂ ਜਿੰਦ ਮਹਿਕੇ ਪਾਣੀ ਭਲੇ ਪਰ ਪੇਕਿਆਂ ਪਾਸਿਆਂ ਦੇ ਪਾਸਾ ਪਰਤਿਆਂ ਰੋਗੀ ਦਾ ਰੋ ਘਟਦਾ ਦੁੱਖ ਵਦਨ ਇਹ ਕੱਲਿਆਂ ਬੈਠਿਆਂ ਦੇ ਗੰਗਾ ਜਾਏ ਕੇ ਭਾਵੇਂ ਨਾ ਪਾਪ ਧੁੱਲ ਦੇ ਕੁਝ ਵਹਿ ਪਰ ਰੁੜ ਨੀ ਨਾਤਿਆਂ ਦੇ ਟੈਂਡਾ ਪੁੱਤ ਨੀ ਮੈਂਡੜਾ ਪੁੱਤ ਰਾਣੀ ਚਿੰਤਾ ਉਸ ਦੀ ਰੱਖ ਨਾ ਰਾਈ ਸੀਨੇ ਪੂਰਨ ਪੋਰੀੋਂ ਨਿਕਲਨੇ ਤੀਕ ਰਾਣੀ ਪੂਰੇ ਪੈ ਨੀ ਹਲੜੇ ਪੰਜ ਮਹੀਨੇ ਅਜੇ ਓਖਲੀ ਮੋੜਾ ਨੀ ਮਾਰਨੇ ਨੂੰ ਪੱਕੇ ਤਾਨ ਦਾ ਕਿਸਮਤੀ ਹੋਏ ਚੀਨੇ ਰੋਜ ਜਾਏ ਕਿ ਉਸ ਦੀ ਖਬਰ ਲੈ ਸਾਂ ਰੱਖਾਂ ਮੈਂ ਵੀ ਮਾਂ ਦਾ ਦਰਦ ਸੀਨੇ ਜਾਣੀ ਗੋਲੀਆਂ ਆਖਰਤ ਵਾਨ ਤਾਈ ਪਲਾਂ ਛਿਣਾ ਥੀ ਰਾਤ ਨੂੰ ਜੋੜ ਦੇਵੇ ਤੀ ਕਿਸੇ ਬੇਗਾਨੜੇ ਬਾਬਲੇ ਦੀ ਉਦੇ ਨਗਰ ਦੇ ਮੇਲਾ ਨੂੰ ਮੋੜ ਦੇਵੇ ਜਿਹੜੀ ਵੇਲ ਵਦਾਈ ਸਲਵਾਨ ਵੇੜੇ ਜਦੋਂ ਪੁੱਟ ਦੇ ਫੁੱਲਾਂ ਨੂੰ ਤੋੜ ਦੇਵੇਂ ਮੇਰੀ ਗਮਾਂ ਦੇ ਕਾਲਿਆਂ ਪੱਤਣਾਂ ਤੇ ਕਾਲੀ ਬੇੜੀ ਹੈ ਆ ਤੀਰੀ ਬੋੜ ਦੇਵੇਂ